जो किसान मुद्दा चल रहा है, जो गवर्नमेंट चल रहा है, गवर्नमेंट ये धक्का कर रही है, गलत कर रही है, सही कर रही है, किदा कर रही है भाजी? थानू पता है तो की है मुद्दा, जे तुसी स्रोतियां नु दसना होवे पे असल च है की आ भाई? जो देखो आप मैं तुम्हें पहले ही गल की, टाइम तुम स्टार्टिंग विच कह दिया कि जो साडे हिसाब नाल ये हैगा कि इन्होंने नवा कानून लियाया, हाँ? ठीक है, जिदे अनुसार की ये मंडी सिस्टम खत्म करना चाहते है ना। मंडी मतलब जे मैं जिमीदार हां, हां जी, ते मैं फसल बीजी मान लो, हां जी हां जी, ते मेरे कोल हो गई आ 100 क्विंटल कणक, हां जी, ते ओ हैगी आ 1 लाख रुपये दी, हां जी ठीक है, ते मैं हुण जाके मेरा पिंड हैगा आ लुधियाने तो 10 किलोमीटर दूर, हेलो, मैं अपने पिंडो अपनी ट्रैली ते लदना आया तो लुधियाने दी मंडी च जाके आड़ती नूं दे आउणा मैं, ठीक है जी, हां जी ठीक है, हां जी हुण इदां आ, हां जी, ते सरकार कहिंदी आ अच्छा आड़ती ने, मैं तां 6 महीने मेहनत करके 100 क्विंटल जिहड़ी कणक आ ओह कीती आ, हां जी, ते आड़तीए ने 15 दिन पहला उथे जगह लई सी किराए ते, हां जी, उथे ढेरी लवा ली मेरी कणक दी, हां जी, मैनू कहिंदा वी चलो ठीक है जी, पे मैं इदां अजे नहीं पैसे दे सकदा, पे पैसे मैं ठहर के महीना दऊंगा, हां जी, मेरी ढेरी लवा ली बाहर उन गल कर ली 1000 रुपये दी क्विंटल लैके 1500 नूं बेच दित्ती इदां चुटकी दे नाल ही, हां जी, ते उहदे कोलों पैसे लैके 1500 लिया सी क्विंटल, मगर 1000 मैनू दे दित्ता, हां जी, हुण सरकार कहिंदी आ पे तुसी आड़तीए नूं नहीं देनी, हां जी, पे तुसी आप बेच लो जिथे मर्जी, ठीक है जी, ते ओह च नुकसान आड़तीए दा ज्यादा हो रहा जां किसान दा ज्यादा हो रहा? देखो आड़तीए दा ज्यादा हो रहा, ओके, ते ए इस वेले मुजाहरे ज्यादा किसान कर रहे कि आड़तीए कर रहे हैं? देखो जो आपां देखो आपां ही बाहर रहंदे जो देखण विच सुन विच आंदा ते ओह किसान ही इसलिए बैठे होए नाल सब, हाँ, अच्छा वीरे ध्यान ना सुनी, हां जी, देख जे मन लाओ स्टेट दे विच पंजाब दे विच सरकार करे सर्वे, हां जी, हरियाणे दे विच चलो पंजाब नाल बॉर्डर बहुता नहीं लगदा, हरियाणे च सरकार ने सर्वे कीता जी भई चौल झोना जिहड़ा आ, हां जी, ओ कले कले पिंड तो पटवारी उन्हें कर लिया किन्ने किसानां ने बीजिया, हां जी, ते किन्ना टोटल होगा, हां जी, हुण जिन्ने जिन्ना उन्हें दस्या सी किसानां ने, हां जी, उहदे हिसाब नाल उन्हें अंदाजा लगा पई देखो जी एह 10,000-8,000 टन होगा, हां जी, ते सरकार कहिंदी चलो 8,000 हुण आया पे आपां 10,000 टन ਦੀ ਕਪੈਸਿਟੀ ਰੱਖ ਕੇ ਸਟੋਰ ਬਣਾ ਕੇ ਤੇ ਇਹਨਾਂ ਨੂੰ ਖਰੀਦ ਲਓ, ਠੀਕ ਆ, ਇਸ ਰੇਟ ਦੇ ਉੱਤੇ, ਹਾਂਜੀ, ਉਹ ਹੁਣ ਝੋਨਾ ਮੰਨ ਲਓ ਬਿਹਾਰ ਵਿੱਚ ਵੀ ਹੁੰਦਾ, ਯੂਪੀ ਹੋਰ ਕਿਸੇ ਸਟੇਟ ਵਿੱਚ ਵੀ ਹੁੰਦਾ, ਹਾਂਜੀ, ਹੁਣ ਉੱਥੇ ਉਹ ਕਹਿੰਦੇ ਆ ਵੀ ਤੁਹਾਡੇ ਕੋਲ ਜ਼ਮੀਨ ਸਸਤੀ ਆ, ਖਰਚੇ ਘੱਟ ਆ, ਤੁਹਾਨੂੰ 1000 ਰੁਪਇਆ ਮਿਲੂਗਾ ਝੋਨੇ ਦਾ, ਜੀ, ਹਰਿਆਣੇ ਵਾਲੇ ਕਹਿੰਦੇ ਆ ਵੀ ਅਸੀਂ 1500 ਦੇਵਾਂਗੇ, ਠੀਕ ਆ, ਠੀਕ ਆ, ਹੁਣ ਹੋਇਆ 8,000 ਟਨ, ਉਹਨੇ ਹੋਣਾ ਸੀ 8,000 ਟਨ, ਹਾਂਜੀ, ਸਰਕਾਰ ਨੇ 10,000 ਟਨ ਦੀ ਕਪੈਸਿਟੀ ਰੱਖ ਕੇ ਉਹ ਖਰੀਦਣਾ ਸ਼ੁਰੂ ਕਰਤਾ ਜੀ, ਪਰ ਜਦੋਂ ਉਹਨੇ ਬਾਅਦ ਚ ਦੇਖਿਆ ਉਹ ਤਾਂ 18,000 ਟਨ ਹੋ ਗਿਆ, ਹਾਂਜੀ ਹਾਂਜੀ, ਅੱਛਾ ਇੱਕ ਪਾਸੇ ਤਾਂ ਉਹਨਾਂ ਕੋਲ ਕਪੈਸਿਟੀ 10,000 ਦੀ ਸੀ ਤੇ ਉਹ 18,000 ਸਾਂਭ ਕੇ ਬੈਠੇ ਆ, ਹਾਂਜੀ, ਫਿਰ ਜਦੋਂ ਉਹਨੇ ਕਿਸਾਨਾਂ ਨੂੰ ਕਿਹਾ ਵੀ ਕਿੱਦਾਂ ਹੁਣ ਖੁਸ਼ ਆ ਤੁਸੀਂ, ਹਾਂਜੀ, ਉਹ ਕਹਿੰਦਾ ਨਾ ਜੀ ਮੇਰਾ ਤਾਂ 20 ਕੁਇੰਟਲ ਹੋਣਾ ਸੀ ਐਤਕੀ 15 ਹੀ ਨਿਕਲਿਆ, ਹਾਂਜੀ, ਉਹ ਕਹਿੰਦੇ ਵੀ 8,000 ਦਾ ਅੰਦਾਜ਼ਾ ਲਾਇਆ ਸੀ, ਹਾਂਜੀ, ਕਿਸਾਨ ਰੋਣ ਲੱਗੇ ਉਹ ਵੀ ਝਾੜ ਨੀ ਨਿਕਲਿਆ ਸਾਨੂੰ ਦਿਓ ਸਬਸਿਡੀ, ਹਾਂਜੀ, 8,000 ਤੋਂ ਅਸੀਂ 10,000 ਦੀ ਕਪੈਸਿਟੀ ਰੱਖੀ ਸੀ ਤੇ ਜਮ੍ਹਾਂ ਹੋ ਗਿਆ 18,000 ਟਨ, ਇਹ ਕਿੱਥੋਂ ਆ ਗਿਆ? ਹਾਂਜੀ, ਹੁਣ ਬਿਹਾਰ ਵਿੱਚੋਂ 1000 ਰੁਪਈਏ ਨੂੰ ਕੁਇੰਟਲ ਖਰੀਦ ਕੇ, ਹਾਂਜੀ, ਤੇ ਰਾਹ ਚ ਦੇ ਕੇ ਪੈਸੇ ਪੁਲਿਸ ਨੂੰ,
ਉਹਦੀ ਢੇਰੀ ਲਵਾ ਕੇ ਹਰਿਆਣੇ ਦੀ ਮੰਡੀ ਚ ਹਾਂਜੀ ਤੇ ਸਿੱਧਾ ਹੀ 1500 ਨੂੰ ਵੇਚਣੇ ਵਾਲਾ ਜ਼ਿਮੀਦਾਰ ਆ ਆੜਤੀ ਆਇਆ ਤੇ ਆੜਤੀ ਆ ਬਈ ਫੇ ਇਹ ਗਲ ਚ ਬੂਠਾ ਆੜਤੀ ਦੇ ਆਉਣਾ ਚਾਹੀਦਾ ਸੀ ਹਾਂਜੀ ਅਸੀਂ ਕਾਤੇ ਪਿੱਟਣ ਲੱਗ ਪਏ ਸਾਡੀ ਤਾਂ ਜ਼ਮੀਨ ਸਾਡੇ ਕੋਲ ਆ ਬਟ ਕਹਿੰਦੇ ਆ ਨਾ ਕਿ ਉਹ ਕੋਈ ਇੱਕ ਮਿਨੀਮਮ ਰੇਟ ਵਗੈਰਾ ਨਹੀਂ ਦੇ ਰਹੇ ਉਹ ਭਰਾਵਾ ਜੇ ਮਿਨੀਮਮ ਰੇਟ ਨਹੀਂ ਦੇ ਰਹੇ ਹਾਂਜੀ ਮੰਨ ਲਓ ਹੁਣ ਤੁਹਾਡੇ ਕੋਲ 2 ਏਕੜ ਆ ਹਾਂਜੀ ਤੁਸੀਂ ਕਣਕ ਬੀਜਦੇ ਆ ਜੀ ਜੀ ਤੁਹਾਨੂੰ ਪਤਾ ਲੱਗ ਤੁਸੀਂ ਸਰਵੇ ਕਰ ਲਓ ਕਿ ਮੇਰੇ ਨੇੜੇ ਸ਼ਹਿਰ ਦੇ ਵਿੱਚ ਇੰਨੀ ਗੋਭੀ ਵਿਕਦੀ ਆ ਹਾਂਜੀ ਇੰਨਾ ਆ ਵਿਕਦਾ ਸਰੋਂ ਆ ਹਾਂਜੀ ਸਰੋਂ ਦਾ ਤੇਲ ਹਾਂਜੀ ਹੋਰ ਕਿੰਨੀ ਤਰ੍ਹਾਂ ਦੇ ਬੀਜ ਆ ਜਿਨ੍ਹਾਂ ਦੇ ਕਿੰਨੀ ਤਰ੍ਹਾਂ ਦੇ ਫਲ ਆ ਹਾਂਜੀ ਕੇਲਾ ਆ ਹੋਰ ਕਿੰਨੇ ਫਰੂਟ ਆ ਜਿਹੜੇ ਗੱਲ ਤਾਂ ਮਿਹਨਤ ਕਰਨ ਦੀ ਆ ਦਿਮਾਗ ਲੜਾਉਣ ਦੀ ਵੱਖਰੇ ਰਾਹ ਸੋਚਣ ਦੀ ਲੱਭਣ ਦੀ ਆ ਜਿਹੜੀਆਂ ਕਿਸਾਨ ਯੂਨੀਅਨ ਆ ਉਹਨਾਂ ਦਾ ਇਹ ਕੰਮ ਆ ਜੇ ਮੰਨ ਲਓ ਬਲਾਕ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਪਹਿਲਾਂ ਪਿੰਡ ਤੋਂ ਰੱਖ ਲਓ ਪਿੰਡ ਪੱਧਰ ਤੇ ਬਲਾਕ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਸਟੇਟ ਪੱਧਰ ਤੇ ਯੂਨੀਅਨ ਬਣੇ ਉਹ ਸਾਰੀ ਸਟੇਟ ਦਾ ਸਰਵੇ ਕਰ ਲਵੇ ਉਹ ਜ਼ਿਮੀਦਾਰ ਨੂੰ ਕਹੇ ਵੀ ਭਾਈ ਤੁਸੀਂ 50 ਰੁਪਏ ਪ੍ਰਤੀ ਏਕੜ ਸਾਨੂੰ ਦਿਓ ਅਸੀਂ ਦਫਤਰ ਖੋਲਣ ਲੱਗੇ ਆ ਅਸੀਂ ਮਾਰ ਬਿਠਾਉਣੇ ਆ ਇੱਥੇ ਅਸੀਂ ਸਾਰੀ ਪੰਜਾਬ ਦਾ ਜਿੰਨਾ ਰਕਬਾ ਆ ਜਿੰਨੀ ਜ਼ਮੀਨ ਆ ਉਹਨੂੰ ਪਾ ਕੇ ਕੰਪਿਊਟਰ ਚ ਅਸੀਂ ਤੁਹਾਨੂੰ ਦੱਸਾਂਗੇ ਵੀ ਜੇ ਪੰਜਾਬ ਦੇ ਵਿੱਚ ਇੰਨੀ ਸਰੋਂ ਬੀਜੀਏ ਇੰਨਾ ਆਹ ਬੀਜੀਏ ਇੰਨੀ ਆ ਇਸ ਟਾਈਮ ਤੇ ਆਹ ਫਸਲ ਬੀਜੀਏ ਉਹਦੇ ਲਈ ਇੰਨੀ ਮੰਡੀ ਆਹ ਮਾਰਕੀਟਿੰਗ ਇਸ ਰੇਟ ਤੇ ਜਾਊਗੀ ਤੇ ਹੋ ਸਕਦਾ ਇਹਨੇ ਮੁਲਖਨ ਚੱਲਦਾ ਹੈ ਸਾਰਾ ਕੁਛ ਦੇਖੋ ਹੁਣ ਗੱਲ ਏਦਾਂ ਕਿ ਜਿੱਦਾਂ ਅਸੀਂ ਦੇਖਦੇ ਹਾਂ ਵੀਡੀਓ ਵਗੈਰਾ ਦੇਖਦੇ ਹਾਂ ਜਿੱਦਾਂ ਉੱਥੇ ਧਰਨੇ ਲੱਗਦੇ ਆ ਕੁਝ ਵੀ ਲੱਗਦੇ ਹਨਾ ਕੁਝ ਧਰਨੇ ਲਾਈ ਜਾਂਦੇ ਉਹਦੀ ਮੇਰੇ ਨਾਲ ਉਹ ਗੱਲਾਂ ਵੀਰੇ ਉਹ ਗੱਲਾਂ ਨਾ ਮੇਰੇ ਨਾਲ ਕਰ ਤੂੰ ਕਿਹੜੇ ਦੇਸ਼ ਵਿੱਚ ਆ ਬੈਠਾ ਹਾਂਜੀ ਕਿਹੜੇ ਦੇਸ਼ ਆ ਮੈਂ ਕੈਨੇਡਾ ਓਕੇ ਹੁਣ ਬਾਦਲ ਹੁਣੀ ਜਿਹੜੇ ਸਾਰਾ ਟਾਈਮ ਪੰਜਾਬ ਨੂੰ ਲੁੱਟ ਕੇ ਖਾਂਦੇ ਰਹੇ ਤੇ 1975 ਤੋਂ ਲੈ ਕੇ ਬਿਨਾਂ ਸ਼ਰਤ ਤੋਂ ਇਹ ਭਾਜਪਾ ਦੇ ਨਾਲ ਸਾਂਝ ਪਾ ਕੇ ਬੈਠੇ ਆ ਹਾਂਜੀ ਉਹਨਾਂ ਦੇ ਇਸ਼ਾਰੇ ਦੇ ਉੱਤੇ ਉਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਕੇ ਪੰਜਾਬੀ ਪਾਰਟੀ ਬਣਾ ਕੇ ਰੱਖ ਦਿੱਤਾ ਹਾਂਜੀ ਉਹ ਵੀ ਬੰਦੇ ਮੋਹਰੇ ਹੋ ਕੇ ਧਰਨੇ ਲਾਉਣ ਲੱਗੇ ਹੋ ਯਾਰ ਤੁਸੀਂ ਕਿਸਾਨਾਂ ਨੂੰ ਝੁੱਡੂ ਕਹਿਣਾ ਕੀ ਕਹਿਣਾ ਦੀਪ ਸਿੱਧੂ ਨਾਂ ਦਾ ਉਹ ਕਲਾਕਾਰ ਆ ਉਹ ਸੰਨੀ ਦੀ ਸਪੋਰਟ ਕਰਦਾ ਰਿਹਾ ਹਾਂਜੀ ਪਹਿਲੇ ਪੱਕਾ ਪੱਕਾ ਬੰਦਾ ਤੁਸੀਂ ਵੀਡੀਓ ਦੇਖ ਕੇ ਤੇ ਸਾਡਾ ਸਿਰ ਖਵਾਉਣਾ ਜਾਂਦੇ ਆ ਜੇ ਤੁਹਾਡੇ ਵਰਗੇ ਬਾਹਰਲੇ ਮੁਲਕਾਂ ਚ ਬੈਠੇ ਬੰਦੇ ਥੋੜੀ ਜਿਹੀ ਚਾਰ ਫੇਸਬੁੱਕ ਤੇ ਚਾਰ ਅੱਖਰ ਦੇ ਕੋਲ ਖਬਰਦਾਰ ਘਰ ਬੈਠੋ ਆਪਣੇ ਜਾ ਕੇ ਉਹ ਭਾਜਪਾ ਨੇ ਉਹ ਬੰਦੇ ਮੋਹਰੇ ਕਰਕੇ ਰੌਲਾ ਪਵਾ ਦਿੱਤਾ ਜਿਨ੍ਹਾਂ ਦਾ ਉਹਨਾਂ ਨੂੰ ਪਤਾ ਆ ਵੀ ਇਹਨਾਂ ਨੂੰ ਬੁਰਕੀ ਪਾ ਕੇ ਕਦੇ ਵੀ ਖਰੀਦ ਲੈਣੇ ਆ ਸੀ ਹਾਂਜੀ ਕੀ ਪਤਾ ਉਹਨੇ ਬਾਦਲਾਂ ਨੂੰ ਹੀਰੋ ਬਣਾਉਣਾ ਹੋਵੇ ਇਸ ਗੱਲ ਦੇ ਪਿੱਛੇ ਨਹੀਂ ਉਹ ਦੇਖੋ ਪਹਿਲੇ ਸਾਈਨ ਕਰਕੇ ਆਇਆ ਬਾਦਲ ਹੋਰ ਨਹੀਂ ਨਹੀਂ ਹੋ ਸਕਦਾ ਉਹ 2-4 ਮਹੀਨੇ ਦੇ ਧਰਨੇ ਤੋਂ ਬਾਅਦ ਅਗਲੇ ਕਹਿ ਦੇਣ ਮੋਦੀ ਕਹਿ ਦੇਵੇ ਵੀ ਦੇਖੋ ਜੀ ਪੰਜਾਬ ਦੇ ਵਿੱਚ ਸੁਖਬੀਰ ਬਾਦਲ ਨੇ ਇੱਕ ਵਧੀਆ ਪ੍ਰਪੋਜ਼ਲ ਦਿੱਤੀ ਆ ਕਿਸਾਨਾਂ ਦੇ ਹੱਕ ਚ ਸਾਡੇ ਕੋਲ ਉਹਦਾ ਜਵਾਬ ਕੋਈ ਨਹੀਂ ਹਾਂਜੀ ਮੁੜ ਕੇ ਮੋਹਰੇ ਮੋਹਰੇ ਇਲੈਕਸ਼ਨ ਆਈ ਉਹ ਆ ਹਾਂਜੀ ਹੁਣ ਜਦੋਂ ਤੁਹਾਨੂੰ ਨਾ ਤਾਂ ਯਾਰ ਸਮਝਿਆ ਉਸ ਗੱਲ ਦੀ ਤੁਸੀਂ ਮੈਨੂੰ ਕਹਿਣ ਲੱਗੇ ਹੋ ਵੀ ਤੁਸੀਂ ਦੱਸੋ ਜਾਣੀ ਅਸੀਂ ਹੁਣ ਜੇ ਕੁਛ ਬੋਲਦੇ ਆ ਤਾਂ ਅਗਲੇ ਕਹਿੰਦੇ ਹੱਦ ਹੋ ਗਏ ਅਸੀਂ ਮਰਨ ਲੱਗੇ ਹੋ ਉੱਥੇ ਨਹੀਂ ਨਹੀਂ ਬਾਈ ਦੇਖੋ ਆਪਾਂ ਤੁਹਾਨੂੰ ਪਹਿਲੇ ਗੱਲ ਸਟਾਰਟ ਕਰਨ ਤੋਂ ਪਹਿਲੇ ਇਹੀ ਗੱਲ ਕਹੀ ਸੀਗੀ ਵੀਰੇ ਕਿ ਆਪਾਂ ਤੁਹਾਡੀ ਇੱਕ ਰਾਏ ਲੈ ਰਹੇ ਤੁਹਾਨੂੰ ਕੁਛ ਕਿਉਂਕਿ ਦੇਖੋ ਰੇਡੀਓ ਸੁਣਦੇ ਰਹਿੰਦੇ ਬੰਦੇ ਨੂੰ ਨਹੀਂ ਵੀਰੇ ਰਾਏ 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 ਲੈਣ ਦੀ ਗੱਲ ਨਹੀਂ ਸੀਗੀ ਜਿਹੜਾ ਤੇਰਾ ਤੇਰੀ ਗੱਲ ਆ ਨਾ ਤੇਰਾ ਝੁਕਾ ਸੀ ਜਿਹੜਾ ਹਾਂਜੀ ਜਦੋਂ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਪੱਤਰ ਪ੍ਰੇਰਕੀ ਇਹਨੂੰ ਕਹਿੰਦੇ ਆ ਸਵਾਲ ਪੁੱਛਦੇ ਆ ਜਿੱਦਾਂ ਹੁਣ ਮੰਨ ਲਓ ਜੇ ਕਬੱਡੀ ਦੇ ਹੱਕ ਦਾ ਕੋਈ ਜਰਨਲਿਸਟ ਆ ਹਾਂਜੀ ਉਹ ਪਤਾ ਕੀ ਕਰੂਗਾ ਹਾਂਜੀ ਉਹ ਜੇ ਸਵਾਲ ਪੁੱਛੂਗਾ ਕਿਸੇ ਪਲੇਅਰ ਦਾ ਨਾਂ ਲੈ ਕੇ ਹਾਂਜੀ ਹੁਣ ਕਿਸੇ ਕਬੱਡੀ ਪਲੇਅਰ ਦਾ ਨਾਂ ਲਓ ਜਿੱਦਾਂ ਦੁੱਲਾ ਆ ਜਾਂ ਪਾਲਾ ਜਲਾਲਪੁਰੀਆ ਹਾਂਜੀ ਉਹ ਬੰਦੇ ਨੂੰ ਪੁੱਛੂਗਾ ਵੀ ਦੇਖੋ ਜੀ ਵੀ ਪਾਲਾ ਜਲਾਲਪੁਰੀਆ ਹਾਂਜੀ ਇਸ ਵੇਲੇ ਦੁਨੀਆ ਦਾ ਸਭ ਤੋਂ ਵਧੀਆ ਰੇਡਰ ਆ ਸਾਰੀ ਦੁਨੀਆ ਉਹਦਾ ਲੋਹਾ ਮੰਨਦੀ ਆ ਓਕੇ ਭਈ ਉਹ ਜਿੱਥੇ ਵੀ ਖੇਡਦਾ ਆ ਤੇ ਆਪਣੀ ਧਾਂਕ ਜਮਾ ਕੇ ਆਉਂਦਾ ਹਾਂਜੀ ਟੈਕਨੀਕਲੀ ਵੀ ਬਹੁਤ ਵਧੀਆ ਆ ਹਾਂਜੀ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ
ਉਹਦੀ ਤਾਂ ਮੈਨੂੰ ਨਾਲੇਜ ਹੈ ਨੀ ਮੇਰੇ। ਨਹੀਂ ਤੇਰੀ ਤੇਰੀ ਨੀ ਮੈਂ ਗੱਲ ਕਰਦਾ, ਮੈਂ ਕਹਿੰਦਾ ਸਾਡਾ ਸੁਭਾਅ ਇਦਾਂ ਦਾ ਬਣਿਆ ਆ। ਅੱਛਾ, ਅਸੀਂ ਜਿਹਨੂੰ ਕਹਿੰਦੇ ਨਾ ਵੀ ਰਾਏ ਜਾਣਨੀ ਚਾਹੁੰਦੇ ਆ ਅਸੀਂ, ਹਾਂਜੀ, ਪਹਿਲਾਂ ਗੱਲ ਕਰਕੇ ਆਲੇ ਦੁਆਲੇ ਦਾਇਰਾ ਬਗਲ ਦਿੰਦੇ ਅਗਲੇ ਦੇ। ਅੱਛਾ, ਪਹਿਲਾਂ ਸਾਰਾ ਕੁਛ ਲਿਮਟਾਂ ਦੇ ਵਿੱਚ ਬੰਨ ਦਿੰਦੇ ਵੀ ਆਹ ਆਇਆ ਮੁੱਦਾ, ਆਹ ਆਇਆ ਸਾਡਾ ਏਜੰਡਾ, ਠੀਕ ਹੈ। ਹੁਣ ਜਿਹੜੀ ਜਿਹੜੀ ਰਾਏ ਜਿਹੜੀ ਆ ਉਹ ਤਾਂ ਸਿੱਧੀ ਜੇ ਭਰਾਵਾ ਗੱਲ ਆ ਵੀ ਪਹਿਲੀ ਗੱਲ ਤਾਂ ਦੇਖੋ ਕਿਸਾਨ ਕੋਲੋਂ ਜ਼ਮੀਨ ਅਜੇ ਖੋਣ ਦੀ ਗੱਲ ਹੋਈ ਨਹੀਂ, ਪਰ ਅੱਗੇ ਦੋ ਵਾਰੀ ਹੱਦਬੰਦੀ ਲੱਗ ਚੁੱਕੀ ਆ, ਹੋ ਸਕਦਾ ਲੱਗੇ। ਤੁਸੀਂ ਤੁਸੀਂ ਕੈਨੇਡਾ ਚ ਆ, ਹਾਂਜੀ, ਘਰ ਲੈ ਲਿਆ ਕਿ ਨਹੀਂ? ਜਿਹੜਾ ਬੰਦਾ ਪਹਿਲਾਂ ਘਰ ਖਰੀਦਦਾ ਆ ਉਹਨੂੰ ਕੋਈ ਸਬਸਿਡੀ ਮਿਲਦੀ ਆ ਤੁਹਾਡੇ ਮੁਲਕ ਚ, ਪਤਾ ਕੁਛ? ਬਹੁਤੇ ਮੁਲਕਾਂ ਚ ਹੈਗੀ ਆ ਜਾਣੀ, ਮੈਂ ਤਾਂ ਪੁੱਛਿਆ ਤੁਹਾਨੂੰ ਵੀ ਕਈ ਵਾਰੀ ਸਰਕਾਰ ਕਹਿੰਦੀ ਹੁੰਦੀ ਆ ਜਿਹਨੂੰ ਪਹਿਲੇ ਓਕੇ, ਜਦੋਂ ਸ਼ੁਰੂ ਕਰੇਗਾ ਨਾ ਕੰਮ ਕਰਨਾ ਆਪਣਾ ਘਰ ਵਗੈਰਾ ਖਰੀਦਣਾ, ਫਿਰ ਤੈਨੂੰ ਅਹਿਸਾਸ ਹੋਣਾ ਵੀ ਜਿਹੜੀ ਪ੍ਰੋਪਰਟੀ ਆ ਉਹ ਕੰਮ ਕਿੱਦਾਂ ਕਰਦੀ ਆ, ਠੀਕ ਹੈ। ਨਹੀਂ ਉਹ ਬਾਅਦ ਚ ਪੁੱਛੀ, ਪਹਿਲਾਂ ਮੇਰੀ ਗੱਲ ਸੁਣ। ਜਿੱਥੇ ਅਸੀਂ ਰਹਿੰਦੇ ਆ ਨਾ ਇਹਨਾਂ ਮੁਲਕਾਂ ਚ, ਉੱਥੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੇ ਲੋਕ ਇੱਥੇ ਰਹਿੰਦੇ ਆ, ਜਿਹੜੇ ਇੱਥੇ ਕੰਮ ਕਰਦੇ ਆ, ਹੱਕ। ਹੁਣ ਤੁਸੀਂ ਕੈਨੇਡਾ ਚ ਆ, ਤੁਹਾਨੂੰ ਘਰ ਮਿਲਦਾ ਕਿਰਾਏ ਤੇ ਮੰਨ ਲਓ 200 ਰੁਪਇਆ ਹਫਤੇ ਦਾ, ਠੀਕ ਹੈ। ਤੇ ਜੇ ਭਲਕੇ ਨੂੰ ਕੋਈ ਬੰਦਾ ਕਹੇ ਵੀ ਦੇਖੋ ਜੀ ਅਮਰੀਕਾ ਦੇ ਵਿੱਚੋਂ ਜਾਂ ਸਵਿਟਜ਼ਰਲੈਂਡ ਚੋਂ ਜਾਂ ਫਲਾਨੇ ਚੋਂ ਲੋਕ ਮਾਈਗ੍ਰੇਟ ਹੋਏ ਆ ਜਾਂ ਉਹ ਆਪਣਾ ਪੈਸਾ ਇਨਵੈਸਟ ਕੀਤਾ ਆ, ਘਰਾਂ ਦੀ ਮਾਰਕੀਟਿੰਗ ਜਿਹੜੀ ਆ ਉਹ ਰੇਟ ਹਾਈ ਹੋ ਗਿਆ ਤੇ ਲੋਕਾਂ ਨੇ 20-30 ਘਰ ਸਸਤੇ ਸੀ ਘਰ ਉਹ ਨੀ ਖਰੀਦ ਲਏ, ਤੇ ਖਰੀਦ ਕੇ ਉਹ ਚਾਹੁੰਦੇ ਆ, ਕੋਈ ਕਹਿੰਦਾ ਸ਼ੋਪਿੰਗ ਮਾਲ ਬਣਾਉਣਾ ਹੈ, ਕੋਈ ਕਹਿੰਦਾ ਮੈਂ ਢਾਹ ਕੇ ਅਪਾਰਟਮੈਂਟ ਬਣਾ ਦੇਣੇ ਆ। ਤੇ ਜਿਹਨਾਂ ਘਰਾਂ ਚ ਤੁਸੀਂ ਰਹਿੰਦੇ ਆ ਕਿਰਾਇਆ ਹੋ ਜਾਵੇ ਮਹਿੰਗਾ, ਤੁਸੀਂ ਉੱਥੇ ਰੌਲਾ ਪਾਓਗੇ ਵੀ ਜਿਹੜੇ ਲੋਕ ਇੱਥੇ ਰਹਿੰਦੇ ਆ ਕੈਨੇਡਾ ਚ, ਜਿੱਦਾਂ ਤੁਸੀਂ ਆ ਵੀ ਜਿਹੜੇ ਇੱਥੇ ਪੈਸੇ ਦੇ ਕੇ ਪੜ੍ਹਨ ਆਏ ਆ, ਜਿਹੜੇ ਇੱਥੇ ਕੰਮ ਕਰਦੇ ਦੇਸ਼ ਦੀ ਇਕਾਨੋਮੀ ਨੀ ਚਲਾਉਂਦੇ ਆ, ਉਹਨਾਂ ਦੇ ਰਹਿਣ ਦੀ ਪਰਵਾਹ ਕਦੇ ਨੀ ਕਰਦੀ ਸਰਕਾਰ। ਜਿਹੜੇ ਬਾਹਰ ਬੈਠੇ ਆ ਉਹਨਾਂ ਨੂੰ ਕਿਉਂ ਵੇਚ ਦਿੱਤੇ ਘਰ ਇਹਨਾਂ ਨੇ? ਹੁਣ ਜਦੋਂ ਪੰਜਾਬ ਦੇ ਵਿੱਚ ਅਸੀਂ ਪੰਜਾਬ ਚ ਉਲਟ ਕਾਨੂੰਨ ਲਾਉਂਦੇ ਹਾਂ ਅਸੀਂ, ਠੀਕ ਆ। ਹੁਣ ਜੇ ਤੁਸੀਂ ਜੈਨੂਅਲੀ ਸੋਚੋਗੇ ਨਾ, ਜਦੋਂ ਜਿਹੜਾ ਸਮੁੱਚੇ ਸਮਾਜ ਦਾ ਵਿਕਾਸ ਆ ਉਹ ਉਦੋਂ ਹੋਣਾ ਆ ਜਦੋਂ ਅਸੀਂ ਸੰਤੁਲਿਤ ਸੋਚ ਰੱਖਾਂਗੇ। ਇਸ ਕਾਨੂੰਨ ਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਵੱਧ ਰੌਲਾ ਆੜ੍ਹਤੀਆਂ ਨੂੰ ਪਾਉਣਾ ਚਾਹੀਦਾ ਸੀ, ਠੀਕ ਹੈ। ਜ਼ਿਮੀਦਾਰ ਨੂੰ ਆੜ੍ਹਤੀਆਂ ਅੱਗੇ ਲੱਗਦਾ, ਜ਼ਿਮੀਦਾਰ ਉਹਦੇ ਨਾਲ ਹੁੰਦੇ ਫਿਰ ਦੇਖਦੇ ਵਿਚਾਰਦੇ। ਹੁਣ ਜਿੰਨੀਆਂ ਯੂਨੀਅਨਾਂ, ਮੈਨੂੰ ਲੱਗਦਾ 40 ਤੋਂ ਵੱਧ ਯੂਨੀਅਨਾਂ ਹੋਣੀਆਂ ਪੰਜਾਬ ਦੇ ਵਿੱਚ, ਹਰੇਕ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਆ, ਪੋਲੀਟੀਕਲ ਪਾਰਟੀ ਦੀਆਂ ਹੀ ਆ ਯਾਰ, ਉਹਦੇ ਵਿੰਗ ਆ ਨਾ, ਆਪਣੇ ਆਪਣੇ ਆਪ ਥੋੜੋ ਇਸ ਕਰਕੇ ਉਹਦੇ ਲਈ ਬਹੁਤਾ ਨਾ ਤੁਸੀਂ ਨਾ ਫਿਕਰ ਕਰਿਆ ਕਰੋ, ਕੋਈ ਨੀ ਪੰਜਾਬ ਵਾਲੇ ਨੂੰ ਕਰ ਲੈਣ ਦਿਓ, ਉਹਨਾਂ ਨੂੰ ਪਤਾ ਹੈ ਕੀ ਕਰਨਾ, ਠੀਕ ਹੈ।